समझे। पहले आप ये बताओ कि इस लड़की को काला जादू हुआ है? ਰੁਕਾਵਟਾਂ ਬਹੁਤ ਆ ਨਾ, ਤੇ ਫਿਰ ਮੈਂ ਇਹਨਾਂ ਨਾਲ ਗੱਲ ਕੀਤੀ ਕਿ ਉਹ ਕਿਵੇਂ ਟਲ ਸਕਦਾ, ਕੀ ਹੋ ਸਕਦਾ। ਤੇ ਫਿਰ ਮੈਨੂੰ ਇੱਕ ਗੱਲ ਦੀ ਹੈਰਾਨੀ ਜ਼ਰੂਰ ਆਉਂਦੀ ਆ, ਆਪਸੇ ਵੀ ਮੈਂ ਯਹੀ ਬਤਾ ਰਹੀ ਹੂੰ, ਹਮ ਸਭ ਵੀ ਇੱਕ ਹੀ ਟੀਮ ਮੇ ਕਾਮ ਕਰਤੇ ਸਮਝ ਗਿਆ ਮੇਰੇ मैं भी इन्हीं के साथ हूँ ना। नहीं आप लोग के साथ ऐसे नहीं, ऐसे फोर्स नहीं, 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 नहीं फोर्स नहीं किया आपने, फोन नहीं किया, मगर आप ये एक मिनट मेरी बात फिनिश होने दो। हम फोर्स करके लिए बात सुनो ਸੋਚਣ ਵਾਲੀ ਆ ਕਿ ਦੇਖੋ ਅਸੀਂ ਲੇਡੀਜ਼ ਖਾਸ ਕਰਕੇ, ਖਾਸ ਮੈਂ ਕਹੂੰਗੀ, ਮੈਂ ਵੀ ਇੱਕ ਔਰਤ ਆ, ਬੇਵਕੂਫ ਬਹੁਤ ਛੇਤੀ ਬਣਦੀਆਂ ਸਾਰੀਆਂ। ਜੇ ਮੈਨੂੰ ਪਤਾ ਸੀ ਕਿ ਇਹ ਸਾਰਾ ਕੁਛ ਝੂਠ ਆ, ਕਿਉਂਕਿ ਅਸੀਂ ਝੂਠ ਦੇ ਪੜਦੇ ਚੱਕਣ ਨੂੰ ਕਾਫੀ ਚਿਰ ਤੋਂ ਕਿ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਕੁਛ ਹੈ ਹੀ ਨੀ ਗਾ, ਹੈ ਨਾ। ਪਰ ਇਸ ਇਨਸਾਨ ਦੇ ਸਾਹਮਣੇ ਮੈਂ ਬੈਠੀ ਆ, ਪਹਿਲੇ ਦਿਨ ਮੈਂ ਆਪਣਾ ਨਾਂ ਵੀ ਗਲਤ ਦੱਸਿਆ, ਮੇਰੀ ਡੇਟ ਆਫ ਬਰਥ ਵੀ ਗਲਤ ਆ, ਮੇਰੇ ਬੱਚੇ ਦਾ ਨਾਂ ਵੀ ਗਲਤ ਆ, ਮੇਰੇ ਬੱਚੇ ਦੀ ਡੇਟ ਆਫ ਬਰਥ ਵੀ ਗਲਤ ਆ। ਮੈਂ ਇਹ ਵੀ ਨਹੀਂ ਦੱਸਿਆ ਕਿ ਮੈਂ ਮੈਰਿਡ ਆ, ਮੈਂ ਕਿਹਾ ਮੈਂ ਸਿੰਗਲ ਮੋਮ ਆ, ਮੈਂ ਹਲੇ ਵਿਆਹ ਕਰਾਉਣਾ ਆ, ਔਰ ਮੈਂ ਇਹਨੂੰ ਫੋਟੋ ਵੀ ਗਲਤ ਦਿਖਾਈ ਆਪਣੇ ਬੱਚੇ ਦੀ। ਇਹਦੇ ਸਾਹਮਣੇ ਮੈਂ ਬੈਠੀ ਆ, ਇਹਦੀ ਰਿਕਾਰਡਿੰਗ ਵੀ ਹੋ ਰਹੀ ਆ, ਮੇਰੇ ਕੋਲ ਫੋਨ ਵੀ ਪਿਆ ਆ। ਜਿਹੜਾ ਬੰਦਾ ਮੇਰਾ ਫੇਸ ਨਹੀਂ ਪੜ ਸਕਦਾ ਵੀ ਮੈਂ ਸ਼ਰੇ ਆਮ ਇਹਦੇ ਸਾਹਮਣੇ ਬਹਿ ਕੇ ਝੂਠ ਬੋਲਦੀ ਆ, ਤੇ ਇਹਨੂੰ ਮੇਰੇ ਕਾਲੇ ਜਾਦੂ ਦਾ ਪਤਾ ਲੱਗ ਗਿਆ ਵੀ ਮੇਰੇ ਤੇ ਕਾਲਾ ਜਾਦੂ ਹੁੰਦਾ ਆ ਜਾਂ ਮੇਰੇ ਤੇ ਕਾਲਾ ਜਾਦੂ ਹੋਇਆ ਆ, ਪਰ ਇਹਨੂੰ ਇਹ ਕਿਉਂ ਨਹੀਂ ਪਤਾ ਲੱਗਾ ਕਿ ਮੇਰੇ ਸਾਹਮਣੇ ਬੈਠੀ ਆ, ਇੰਨਾ ਝੂਠ ਬੋਲਦੀ ਆ ਮੇਰੇ ਕੋਲ, ਇਹ ਮੇਰਾ ਝੂਠ ਨਹੀਂ ਪੜ ਸਕਿਆ, ਮੇਰਾ ਝੂਠ ਨਹੀਂ, ਇਹ ਤੋਂ ਫੜ ਹੋਇਆ, ਬੱਤੀ ਜਗਾਇਓ ਜੀ, ਇਹਦੇ ਕੋਲੋਂ ਮੇਰਾ ਝੂਠ ਨਹੀਂ ਪੜ ਹੋਇਆ ਕਿ ਮੈਂ ਸਾਹਮਣੇ ਬੈਠੀ ਆ, ਇਹਨੂੰ ਰਿਕਾਰਡ ਕਰਦੀ ਆ, ਮੈਂ ਫੋਨ ਤੇ ਰਿਕਾਰਡਿੰਗ ਲਾਈ ਆ, ਹਰ ਇੱਕ ਗੱਲ ਮੈਂ ਝੂਠ ਦੱਸਦੀ ਆ, ਡੇਟ ਆਫ ਬਰਥ ਝੂਠ ਆ, ਇਹਨੂੰ ਮੇਰੀ ਨਾ ਡੇਟ ਆਫ ਬਰਥ ਦਾ ਪਤਾ ਲੱਗਾ ਵੀ ਝੂਠ ਆ, ਨਾ ਇਹਨੂੰ ਇਹ ਪਤਾ ਲੱਗਾ ਵੀ ਮੈਂ ਆਪਣੇ ਮੁੰਡੇ ਦੀ ਡੇਟ ਆਫ ਬਰਥ ਵੀ ਝੂਠ ਦੱਸੀ, ਇਹਨੂੰ ਕੁਛ ਨਹੀਂ ਪਤਾ। ਇਹਨੂੰ ਇਹ ਪਤਾ ਲੱਗ ਗਿਆ ਵੀ ਮੇਰੇ ਤੇ ਕਾਲਾ ਜਾਦੂ ਹੋਇਆ, ਤੇ ਉਹ $1600 ਚ ਨਿਕਲਣਾ। ਫਿਰ ਮੈਂ ਇਹਨੂੰ ਕਿਹਾ ਕਿ $1600 ਤਾਂ ਬਹੁਤ ਆ, ਮੈਂ ਤਾਂ ਸਿੰਗਲ ਮੋਮ ਆ, ਮੇਰੇ ਕੋਲ ਤਾਂ $1600 ਦੇ ਨਹੀਂ ਹੋਣੇ। ਇਹਨੂੰ ਫਿਰ ਨਹੀਂ ਪਤਾ ਲੱਗਾ ਕਿ ਮੈਂ ਝੂਠ ਬੋਲਦੀ ਆ। ਇਹਨੇ ਮੇਰਾ ਹੱਥ ਦੇਖਿਆ ਕਿ ਤੇਰੇ ਕੋਲ ਇੰਨੇ ਬੱਚੇ ਆ, ਮੈਂ ਕਿਹਾ ਮੇਰਾ ਤਾਂ ਇੱਕ ਬੱਚਾ ਆ, ਹੈਨਾ। ਫਿਰ ਇਹਨੇ ਮੇਰਾ ਹੱਥ ਦੇਖਿਆ, ਫਿਰ ਇਹ ਕਹਿੰਦਾ $1600 ਜ਼ਿਆਦਾ ਤੇ ਮੈਂ ਆਪਣੀ ਦਕਸ਼ਣਾ ਨਹੀਂ ਲਊਂਗਾ, ਤੂੰ ਮੈਨੂੰ $1400 ਦੇ ਦੇ। ਮੈਂ ਕਿਹਾ ਠੀਕ ਆ, $1400 ਦੇ ਨਹੀਂ। ਫਿਰ ਇਹਨੇ ਮੈਨੂੰ ਮੈਨੂੰ ਕਿਹਾ ਮੈਂ ਤੈਨੂੰ ਕੱਲ੍ਹ ਦੇ ਜਾਊਂਗੀ, ਕੱਲ੍ਹ ਆਊਂਗੀ ਮੈਂ ਤੈਨੂੰ ਫੋਨ ਕਰੂੰ। ਮੇਰੇ ਫੋਨ ਤੋਂ ਪਹਿਲਾਂ ਇਹਦਾ ਫੋਨ ਆ ਗਿਆ ਵੀ ਤੂੰ ਬਹਿਣ ਜੀ ਆਪ ਆ ਰਹੀ ਹੋ। ਮੈਨੂੰ ਟੈਕਸਟ ਮੈਸੇਜ ਕੀਤਾ, ਕਹਿੰਦਾ ਆਪ ਫੋਨ ਪਰ ਮੇਰੇ ਸੇ ਬਾਤ ਕਰੋ, ਟੈਕਸਟ ਪਰ ਬਾਤ ਨਹੀਂ ਕਰਨਾ। ਤੋ ਮੈਨੇ ਫਿਰ ਸੇ ਇਸਕੋ ਫੋਨ ਕੀਆ, ਮੈਨੇ ਬੋਲਾ ਕਿ ਆਜ ਮੇਰੇ ਸੇ ਅਰੇਂਜ ਨਹੀਂ ਹੁਆ ਪੈਸੇ ਕਾ, ਮੈਂ ਕੱਲ ਜਾਂ ਪਰਸੋਂ ਆਪਕੇ ਪਾਸ ਆਊਂਗੀ। ਤੋ ਫਿਰ ਮੈਨੇ ਇਸਕੋ ਟੈਕਸ ਕੀਆ ਕਿ ਮੇਰਾ ਪੈਸੇ ਕਾ ਅਰੇਂਜ ਨਹੀਂ ਹੁਆ, ਤੋ ਮੈਂ $500 ਆਪਕੋ ਸੈਚਰਡੇ ਦੇ ਦੂੰਗੀ। ਤੋ ਜੇ ਬੋਲਾ ਠੀਕ ਹੈ। ਤੋ ਮੈਨੇ ਆਜ ਸੁਬਹ ਫਿਰ ਸੇ ਇਸਸੇ ਬਾਤ ਕੀ, ਅਭੀ ਇਸਨੇ ਮੁਝੇ ਯੇ ਦੀਆ, ਇਸ ਪਰ ਇਹ ਪਤਾ ਨਹੀਂ ਕਾਹਦਾ ਇੱਕ ਸਿੱਕਾ ਆ, ਇੱਕ ਪਾਸੇ ਹਨੂਮਾਨ ਦੀ ਫੋਟੋ ਆ ਤੇ ਇੱਕ ਪਾਸੇ ਓਮ ਲਿਖਿਆ ਆ। ਇਹ ਸਿੱਕਾ ਕਹਿੰਦਾ ਮੈਂ ਆਪਣੇ ਪਰਸ ਚ ਰੱਖਣਾ ਆ, ਤੇ ਇਸ ਸਿੱਕੇ ਨਾਲ ਮੈਂ ਪਤਾ ਨਹੀਂ ਵੀ ਮੇਰੀ ਜ਼ਿੰਦਗੀ ਇੰਨੀ ਕੁ ਸਫਲ ਹੋ ਜਾਣੀ ਆ ਕਿ ਮੈਂ $multi-billion ਜਿਹੜੇ ਮੇਰੇ ਕੋਲ ਆ ਜਾਣੇ ਆ, ਤੇ ਮੈਂ ਕੰਮ ਕੁੰਮ ਛੱਡ ਦਵਾਂ, ਸਿਰਫ ਆਹ ਸਿੱਕਾ ਆਪਣੇ ਪਰਸ ਚ ਰੱਖਾਂ। ਇੱਕ ਇਹ ਮੈਨੂੰ ਸਿੱਕਾ ਦਿੱਤਾ, ਤੇ ਦੂਜਾ ਅੱਜ $500 ਇਹਨੂੰ ਮੈਂ ਦੇਣਾ ਸੀ। ਪਿਛਲੀ ਵਾਰੀ ਮੈਂ $21 ਦਿੱਤੇ ਸੀ, ਪਰ ਮੈਂ $500 ਨਹੀਂ ਇਹਨੂੰ ਦਿੱਤਾ ਸੀ, ਕਿਉਂਕਿ ਮੈਂ ਕਿਹਾ ਸੀ ਮੇਰੇ ਕੋਲ ਹੈ ਨੀ ਗਾ, ਕਿਉਂਕਿ ਅਸੀਂ ਇਹਨਾਂ ਵਾਂਗੂ ਨੀ ਨਾ ਕਮਾਉਂਦੇ, ਅਸੀਂ ਕੰਮ ਕਰਕੇ ਕਮਾਉਂਦੇ ਆ। ਅੱਜ ਇਹਨੇ ਮੈਨੂੰ ਆਹ ਦਿੱਤਾ, ਹੁਣ ਇਹਦੇ ਵਿੱਚ ਪਤਾ ਨੀ ਕੀ ਆ, ਕੁਛ ਤਾਂਬੇ ਜਿਹਾ ਦਾ ਲੱਗਦਾ ਆ। ਇਹ ਕਹਿੰਦਾ ਕਿ ਇਹਦੇ ਵਿੱਚ ਜਾਦੂ ਮੰਤਰ ਸਾਰੇ ਪਾਏ ਹੋਏ ਆ, ਆਸ਼ੀਰਵਾਦ, ਤੇ ਇਹ 3 ਦਿਨ ਮੈਂ ਆਪਣੇ ਘਰ ਰੱਖਣਾ ਕਿਸੇ ਵੀ ਫੋਟੋ ਦੇ ਮੂਹਰੇ, ਤੇ 3 ਦਿਨਾਂ ਬਾਅਦ ਇਹਨੂੰ ਮੈਂ ਪਾਣੀ ਚ ਰੋਲਣਾ ਆ। ਤੇ ਮੈਂ ਕਿਹਾ ਫੇਰ ਇਹਨਾਂ ਕੀ ਹੋਊਗਾ, ਕਹਿੰਦਾ ਇਹ ਹੱਲੇ ਸਿਰਫ ਪਾਠ ਕੀਤਾ ਆ, ਜਦੋਂ ਅੱਜ 500 ਆਉਣਾ ਆ, ਜਦੋਂ ਗਾਂਹ ਦੇ ਪੈਸੇ ਆਉਣਗੇ ਬਾਕੀ ਪੇਮੈਂਟ, ਉਹਦੇ ਹਿਸਾਬ ਨਾਲ ਉਹਦੇ ਅਕੋਰਡਿੰਗ ਹਰ ਜਿੱਦਾਂ ਜਿੱਦਾਂ ਤੂੰ ਪੈਸੇ ਦਊਂਗੀ ਉਦਾਂ ਉਦਾਂ ਇਹਦਾ ਹੋਊਗਾ। ਤੇ ਮੈਂ ਕਿਹਾ ਮੈਨੂੰ ਕਿਵੇਂ ਪਤਾ ਲੱਗੂਗਾ ਕਿ ਮੇਰੇ ਤੋਂ ਕਾਲਾ ਜਾਦੂ ਹਟ ਗਿਆ, ਤੇ ਹੁਣ ਮੇਰੇ ਕੋਲ ਪੈਸੇ ਵੀ ਆ ਗਏ, ਹੁਣ ਮੈਂ ਅਮੀਰ ਵੀ ਹੋ ਗਈ ਆ, ਸਾਰਾ ਕੁਛ ਹੋ ਗਿਆ। ਕਹਿੰਦੇ ਅਭੀ ਤੋਂ ਹਮ ਕਰ ਰਹੇ ਹਾਂ, ਧੀਰੇ ਧੀਰੇ ਸਭੀ ਚਲੇਗਾ, ਤੋ ਧੀਰੇ ਧੀਰੇ ਆਪਕੋ ਸਭੀ ਰਿਜ਼ਲਟ ਇਸਕਾ ਆਏਗਾ। ਤੋ ਅੱਜ ਹੁਣ ਮੈਨੂੰ ਆਹ ਮਿਲਿਆ ਆ, ਤੇ ਇੱਕ ਸਿੱਕਾ ਮਿਲਿਆ। ਇਹ ਹੁਣ ਜੇ ਤੁਸੀਂ ਚਾਹੁੰਦੇ ਆ ਤੇ ਮੈਂ 3 ਦਿਨ ਆ ਘਰ ਵੀ ਰੱਖ ਲੈਂਦੀ ਹਾਂ,
ਤੇ ਮੈਂ ਇਹਨੂੰ ਪਰਸ ਚ ਵੀ ਰੱਖ ਲੈਂਦੀ ਹਾਂ ਤੇ ਬਾਕੀ ਮੈਂ ਸਰੀ ਚ ਰਹਿੰਦੀ ਹਾਂ ਇਹਨੂੰ ਮੈਂ ਸੰਭਾਲਦੀ ਹਾਂ ਤੇ ਮੈਂ ਸਰੀ ਚ ਰਹਿੰਦੀ ਹਾਂ ਤੇ ਜੇ ਮੈਂ ਵਾਕਿਆ ਮਲਟੀ ਮਿਲੀਅਨ ਹੋ ਗਈ ਤੇ ਤੁਸੀਂ ਸਾਰੇ ਗਵਾਹ ਆ ਮੇਰੇ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਪਲੀਜ਼ ਆਪ ਕਹਾਂ ਕੇ ਰਹਿਣੇ ਵਾਲੇ ਮੈਂ ਕਰਨਾਟਕ ਕੀ ਵਾਲਾ ਹੂੰ आप कहाँ के रहने वाले हैं ये भी कर्नाटक की बात कर्नाटक आप यहाँ पर कनाडा में आपका क्या स्टेटस है नहीं मालूम है क्या स्टेटस है हमें बताइए बोलिए हम लोग जो इधर बैठकर बात करें भैया अंकल अंकल एक सेकंड बैठ जाएं आप इधर बैठें प्लीज बैठकर हम नाइसली बात करते हैं आपसे इधर बैठकर बात जब हम बोल रहे हैं आप बैठो तो क्यों नहीं बैठते नो नो बैठकर बात करें आपने ये बैठेंगे उसको क्यों बैठाते हैं नहीं वो भी पंडित है नहीं नहीं वो नहीं पंडित आप बैठकर बात करें अगर वो पंडित डालना ना तो वो जिस दिन हम आए थे उधर नीचे नहीं जिने इलाज किया जिने नहीं नहीं डालो पंडित है अंकल जी एक मिनट एक मिनट आप कर्नाटक से नहीं आपको मैं बोला मैंने उसी दिन आपको बोला था कि आप बोला था आपको मैं पंडित तो नहीं हूँ नहीं मैं ज्योतिषी तो नहीं हूँ नहीं पर मैंने बोला था आपको कि आप बिस्तर वीजा पर हैं मैंने बोला था ना बोला था अब आप अपने मुंह से कह रहे हैं कि तुम बिस्तर वीजा पर हो और आप यहाँ पर बिजनेस कर रहे हो ये क्या बना रखा है भैया ये क्या है व्हाट इज दिस मैं पूछता हूँ कि तुमने 23 डॉलर लिए हैं तुम पंडित हो लोगों